ਬੋਲੋ ਤੇ ਸਹੀ ਯਾਰ ਕੀ ਹੈ ਹੁਸੈਨ ਇਸ ਹੁਸੈਨ ਦੇ ਜ਼ਖਮੀ ਸਫੀਰ ਨੇ ਅੰਗੜਾਈ ਲਈ ਫਰਮਾ ਲਾਓ 10 ਸਾਲ ਨਹੀਂ ਅਨ ਹੁਸੈਨ ਨਾ ਪੁੱਛ ਮੇਰਾ ਹੁਸੈਨ ਕਿਆ ਹੈ ਨਾ ਪੁੱਛ ਮੇਰਾ ਹੁਸੈਨ ਜ਼ਰਾ ਇੱਕ ਮਿੰਟ ਮੇਰੇ ਵੱਲ ਵੇਖੋ ਮੈਂ ਫਿਕਰਾ ਬੋਲਣਾ ਚਾਹੁੰਦਾ ਯਾਰ ਜੀ ਇਮਾਮ ਮੁਸਲਿਮ ਲੱਗੇ ਨੇ ਦੱਸਣ ਹੁਸੈਨ ਕੀ ਹੈ ਨਾ ਪੁੱਛ ਮੇਰਾ ਹੁਸੈਨ ਕਿਆ ਹੈ ਇਬਨ ਜ਼ਿਆਦ ਕਹਿੰਦਾ 10 ਫਰਮਾਇਆ ਇਹ ਕੀ ਹੈ ਸੂਰਜ ਚਮਕ ਰਿਹਾ ਇਹ ਗਰੂਬ ਹੋ ਜਾਏ ਫਿਰ ਇਬਨ ਜ਼ਿਆਦ ਕਹਿੰਦਾ ਚਾਂਦ ਚਾਂਦ ਗਰੂਬ ਹੋ ਜਾਏ ਸੂਰਜ ਸੂਰਜ ਗਰੂਬ ਹੋ ਜਾਏ ਚਾਂਦ ਕਿਆਮਤ ਤੱਕ ਇਹ ਸਿਲਸਿਲਾ ਸੂਰਜ ਚਾਂਦ ਸੂਰਜ ਚਾਂਦ ਸੂਰਜ ਚਾਂਦ ਜ਼ਖਮੀ ਸਫੀਰੇ ਹੁਸੈਨ ਅੰਗੜਾਈ ਲੈ ਕੇ ਇਨਹੂ ਇਮਾਮੁ ਤੌਰੇਨ ਬੇਦਿਵਾਮੀ ਨਜ਼ਰੇਨ ਓਏ ਜਦ ਤੱਕ ਸੂਰਜ ਚੰਨ ਚਮਕਦੇ ਰਹਿਣਗੇ ਉਸ ਵਕਤ ਤੱਕ ਦਾ ਇਮਾਮ ਮੇਰਾ ਮੁਰਸ਼ਦ ਹੁਸੈਨ ਬਹੁਤ ਅਜ਼ੀਬ ਜੁਮਲਾ ਮੁਰਸ਼ਦੀ ਨਜ਼ਰ ਤਾਖਿਰਨ ਮੁਤਾਹਰਨ ਮਿਨ ਤਾਖਿਰਨ ਖੁਦ ਪਾਕੀ ਜਿਹੜਾ ਨਾਲ ਲੱਗ ਜਾਏ ਬੋਲੇ ਨਹੀਂ ਜੇ ਦੁੱਧ ਆਪ ਪਾ ਕੇ ਨਾਲ ਪਿਸ਼ਾਬ ਦਾ ਕਤਰਾ ਲਾ ਦਿਓ ਖੁਦ ਵੀ ਗਿਆ ਉਹ ਆਂਦਾ ਖੁਦ ਪਾਕੀ ਜਿਹੜਾ ਨਾਲ ਲੱਗ ਜਾਏ ਮੁਰਸ਼ਦ ਇੱਕ ਜੁਮਲਾ ਹੈ ਤੇ ਮੈਂ ਰਿਕੁਐਸਟ ਕਰਾਂਗਾ ਤੁਹਾਡੀ ਨਜ਼ਰ ਲੱਗਾ ਕਰਨ ਮੈਂ ਔਰ ਇਹ ਦੁਨੀਆ ਆਪਕਾ ਨਾਮ ਨਹੀਂ ਹੈ ਹਮ ਬਨੇ ਜਬ ਦੋ ਨਜਾਸਤੇ ਮਿਲੀ ਅੱਬੇ ਕੀ ਨਜਾਸਤ ਮਾਂ ਕੀ ਨਜਾਸਤ ਦੋ ਨਜਾਸਤੋਂ ਕੇ ਮਿਲਨੇ ਸੇ ਹਮ ਬਨੇ ਇਮਾਮ ਮੁਸਲਿਮ ਕਿਆ ਕਹਿ ਰਹੇ ਕਹਤੇ ਹੈ ਤੋਹਰੁਨ ਤਾਖਿਰੁਨ ਮਿਨ ਤਾਖਿਰੈਨ ਓਏ ਤੂੰ ਬਣਿਏ ਦੋ ਨਜਾਸਤਾਂ ਦੇ ਮਿਲਣ ਨਾਲ ਦੋ ਤਹਾਰਤਾਂ ਮਿਲੀਆਂ ਤੇ ਹੁਸੈਨ ਬਣੇ ਦੋ ਤਹਾਰਤਾਂ ਮਿਲੀਆਂ ਤੇ ਮੈਂ ਅਜੇ 3 ਮਿੰਟ ਮੇਰੇ ਫਜ਼ਾਇਲ ਦੇ ਰਹਿੰਦੇ ਨੇ 3 ਮਿੰਟ ਰਹਿੰਦੇ ਨੇ ਤਵੱਜੋ ਧਿਆਨ ਮੇਰੇ ਹੱਲ ਕਰਨਾ ਹੀ ਤਵੱਜੋ ਮੇਰੇ ਹੱਲ ਅਲੀ ਦੀ ਜ਼ਬਾਨ ਦਾ ਫਿਕਰਾ ਇਹਦੇ ਤੋਂ ਵੱਡਾ ਜੁਮਲਾ ਹੁਸੈਨ ਦੀ ਸ਼ਾਨ ਦਾ ਮੇਰੇ ਕੋਲ ਨਹੀਂ ਹੈਂਡਸ ਅਪ ਇਸ ਤੋਂ ਵੱਡਾ ਜੁਮਲਾ ਨਹੀਂ ਪਹਿਲੇ ਟ੍ਰਾਂਸਲੇਸ਼ਨ ਸਮਝ ਲੈ ਫਿਰ ਮੈਂ ਅਲੀ ਦਾ ਫਿਕਰਾ ਬੋਲਦਾ ਜ਼ਖੀਰਾ ਸਰਮਾਏ ਨੂੰ ਕਹਿੰਦੇ ਨੇ ਸਰਮਾਇਆ ਉਹ ਹੁੰਦਾ ਜਿਹੜਾ ਬੁੱਢੀ ਉਮਰ ਵਿੱਚ ਕੰਮ ਆਏ ਉਹ ਇਹ ਮੇਰਾ ਸਰਮਾਇਆ ਹੋਏ ਰੁਪਈਏ ਲੈ ਤੋ ਨੂੰਹ ਕੋਲੋਂ ਲੁਕਾ ਕੇ ਰੱਖਦਾ ਵੀ ਜਦੋਂ ਨੂੰਹ ਬਾਹਰ ਮੰਜੀ ਡਾਏਗੀ ਤੇ ਮੇਰੇ ਕੰਮ ਆਏਗਾ ਸਰਮਾਇਆ ਕਹਿੰਦੇ ਨੇ ਜੋ ਮੁਸ਼ਕਲ ਵਕਤ ਮੇਂ ਇੱਕ ਵਾਰੀ ਸਾਰੇ ਹੱਥ ਖੜੇ ਕਰਕੇ ਕਹੋ ਜੋ ਮੁਸ਼ਕਲ ਵਕਤ ਮੇਂ ਮੈਂ ਬੋਲਦਿਆਂ ਰਹਿਣਾ ਛੱਡਣਾ ਨਹੀਂ ਜਿੰਨਾ ਚਿਰ ਤੂੰ ਮੇਰੇ ਨਾਲ ਪਹੁੰਚਿਆ ਨਾ ਜੋ ਮੁਸ਼ਕਲ ਵਕਤ ਮੇਂ ਉਸੇ ਕਿਆ ਕਹਤੇ ਹੈ ਸਰਮਾਇਆ ਉਸੇ ਕਿਆ ਕਹਤੇ ਹੈ ਸਰਮਾਇਆ ਅਲੀ ਬੋਲ ਕੇ ਕਹਿੰਦੇ ਨੇ ਇਨਹੂ ਜ਼ਖੀਰਾ ਤੋ ਆਲੇ ਮੁਹੰਮਦ ਯੌਮਲ ਕਿਆਮਾ ਓਏ ਕਿਆਮਤ ਵਾਲੇ ਦਿਨ ਜਿਹੜਾ 5 ਤਨ ਦੇ ਕੰਮ ਆਏਗਾ ਉਹ ਸਰਮਾਇਆ ਹੁਸੈਨ ਹੀ ਸ਼ੇਰ ਪੜ ਕੇ ਦਾਦ ਲੈਣੀ ਸੌਖੀ ਹੈ ਢੋਲੇ ਗਾ ਕੇ ਸੌਖੀ ਹੈ ਇਲਮ ਪੜ ਕੇ ਮੁਰਸ਼ਦ ਮਸਵਾਰ ਕਲੰਦਰ ਕੋਲ ਪੜਨਾ ਔਖਾ ਤਵੱਜੋ ਜਿਹੜਾ ਕਿਆਮਤ ਨੂੰ ਸਾਡੇ ਕੰਮ ਹੈ ਕੌਣ ਪਿਆਂਦਾ ਅਲੀ ਹਾਏ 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 ਨਹੀਂ ਤੁਸੀਂ ਮੇਰਾ ਫਿਕਰਾ ਪੀ ਗਏ ਹੋ ਅਲੀ ਪੈਂਦੇ ਨੇ ਜਿਹੜਾ ਮੁਸ਼ਕਲ ਵਕਤ ਵਿੱਚ ਕਿਆਮਤ ਨੂੰ ਸਾਡੇ ਕੰਮ ਆਏਗਾ ਨਾ ਮੇਰੇ ਫਾਤਮਾ ਦੇ ਹਸਨ ਦੇ ਉਸੇ ਹੁਸੈਨ ਕਹਤੇ ਹੈ ਫਿਕਰਾ ਬੜਾ ਜੀਵੇ ਸਲਮਾਨ ਫਾਰਸੀ ਕੋਲ ਖਲੋ ਕੇ ਕਹਿਣ ਲੱਗੇ ਮੁਰਸ਼ਦ ਤੂੰ ਖੁਦ ਮੁਸ਼ਕਲ ਕੁਸ਼ਾ ਇਹ ਤੁਹਾਡੇ ਕੰਮ ਹੁਸੈਨ ਆਏਗਾ ਮੈਂ ਤੈਨੂੰ ਕੰਮ ਲੱਗਾ ਦੱਸਣ ਵੀ ਕਿਵੇਂ ਕੰਮ ਆਏਗਾ ਔਖੇ ਵਕਤ ਹੁਸੈਨ ਤੇ ਫਿਰ ਕਰਬਲਾ ਤਵੱਜੋ ਅਲੀ ਫਰਮਾਉਂਦੇ ਨੇ ਮਹਿਸ਼ਰ ਦਾ ਦਿਨ ਹੋਏਗਾ ਕੁਰਸੀਏ ਜਲਾਲ ਪਰ ਜ਼ੁਲ ਜਲਾਲ ਹੋਗਾ ਜੇ ਫਿਕਰਾ ਉਰਦੂ ਦਾ ਨਹੀਂ ਸਮਝ ਆਇਆ ਤੇ ਪੰਜਾਬੀ ਕਰਾਂ ਮੁਸ਼ਕਲ ਵਕਤ ਵਿੱਚ ਜਲਾਲ ਦੀ ਕੁਰਸੀ ਤੇ ਜ਼ੁਲ ਜਲਾਲ ਹੋਏਗਾ ਰਹਿਮਤ ਦੀ ਕੁਰਸੀ ਤੇ ਸਾਡਾ ਮੁਖਤਾਰ ਹੋਏਗਾ ਲੋਕੋ ਬੋਲੋ ਏ ਜਲਾਲ ਤੇ ਜ਼ੁਲ ਜਲਾਲ
ਸਮਝ ਰਹੇ ਹੋ? ਕੁਰਸੀਏ ਰਹਿਮਤ ਤੇ ਸਾਡਾ ਮੁਖਤਾਰ ਤੇ ਸਰਦਾਰ, ਤੇ ਪਰਦੇ ਚ ਅਸੀਂ ਤਿੰਨ, ਹਸਨ ਹੁਸੈਨ ਤੇ ਬਤੂਲ, ਇਧਰ ਜੰਨਤ ਇਧਰ ਦੋਜ਼ਖ ਤੇ ਵਿੱਚ ਗੁਨਾਹਗਾਰ। ਕਾਇਨਾਤ ਦਾ ਸਰਦਾਰ, ਤਿੰਨ ਮੋਬਾਲੇ ਦੇ ਗਵਾਹ, ਇੱਕ ਮਿੰਟ ਮੈਂ ਆਪਣੇ ਪਿੰਡੋਂ ਨਾ ਮੋਟਰਸਾਈਕਲ ਤੇ ਜਾਵਾਂ ਪਿਆ ਤੇ ਉਹ ਨੰਬਰਦਾਰ ਨੇ ਅੱਗੇ ਪਾਇਆ ਹੋਵੇ ਕਮੀ ਨੂੰ ਟਾਂਗੇ ਤੇ ਉਹ ਮਗਰ ਹੋਵੇ, ਮੈਂ ਪੁੱਛਿਆ ਚੌਧਰੀ ਜੀ ਇਹ ਕਿਆ ਵੀ ਗਵਾਹ ਹੈ ਤੇ ਗਵਾਹਾਂ ਦੇ ਨਖਰੇ, ਤੈਨੂੰ ਹੁਣ ਸਮਝ ਆਈਏ ਤੇਰੇ ਮੁਖਤਾਰ ਨਬੀ ਨੇ ਹੁਸੈਨ ਨੂੰ ਇੱਥੇ ਚੁੱਕਿਆ ਤੇ 3 ਮੀਲ ਮੋਬਾਲਾ ਤੱਕ ਟੁਰ ਕੇ ਆਏ ਨੇ, ਤੋਹੀਦ ਦਾ ਗਵਾਹ ਸੀ। ਫਿਰ ਸਮਝ ਤੇ ਮੈਂ ਕਰਬਲਾ ਵੱਲ ਆਵਾਂ, 10 ਮਿੰਟ ਪੜਾ, ਮੇਰੀ ਬੱਸ ਹੋ ਗਈ। ਬੁੱਢਾ ਬੰਦਾ ਜ਼ੁਲ ਜਲਾਲ ਸਰਦਾਰ, 3 ਹਸਨ ਹੁਸੈਨ ਤੇ ਬਤੂਲ, ਜੰਨਤ ਦੋਜ਼ਖ ਵਿੱਚ ਗੁਨਾਹਗਰ। ਓਏ ਇਹ ਗੁਨਾਹ ਕੀਤਾ ਜੀ? ਕੀਤਾ ਉਹ ਕੀਤਾ ਕੀਤਾ ਜਾ ਛੁੱਟੀ ਜਾ। ਇਹ 3 ਅਲੀਆਂ ਦੇ ਨੇ, ਅਸੀਂ ਵੇਂਦੇ ਰਵਾਂਗੇ ਵੀ ਸਾਡਾ ਹੋਬਦਾਰ ਸੀ ਛੁੱਟ ਗਿਆ। ਨਹੀਂ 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 ਲੁਤਫ ਨਹੀਂ ਆਇਆ ਯਾਰ, ਸਾਡਾ ਉਬਦਾਰ ਸੀ ਛੁੱਟ ਗਿਆ। ਜੁਮਲਾ ਬੜਾ ਅਜ਼ੀਮ ਹੈ ਜਿਹੜਾ ਮੈਂ ਲੈ ਕੇ ਤੇਰੇ ਲਈ ਬੈਠਾ, ਇੱਥੇ ਹੀ ਮੈਂ ਛੱਡ ਦੇਣਾ ਕਰਬਲਾ, ਪੜ੍ਹਨੀ ਨਹੀਂ ਅਗਰ ਤੂੰ ਸੁਣਿਆ ਨਾ ਤੇ। ਛੁੱਟ ਗਿਆ ਦੂਜਾ, ਓਏ ਤੇਰੀਆਂ ਨਮਾਜ਼ਾਂ ਇੰਨੀਆਂ ਰਹਿ ਗਈਆਂ ਜੀ ਰਹਿ ਗਈਆਂ, ਜਾ ਓਏ। ਇਹ ਅਲੀ ਆਂਦੇ ਨੇ ਹਮ ਤੀਨੋਂ ਦੇਖਤੇ ਰਹੇਂਗੇ ਇਸੀ ਅਸਨਾ ਮੇਂ, ਹੋ ਸਕਤਾ ਹੈ ਕੋਈ ਐਸਾ ਗੁਨਾਹਗਾਰ ਆਏ ਜੋ ਗੁਨਾਹਗਾਰ ਵੀ ਹੋ ਹਮਾਰਾ ਹੋਬਦਾਰ ਵੀ ਹੋ। ਆਏਗਾ ਹੁਣ ਫਿਕਰਾ ਆਏ ਜਿਹਦੇ ਲਈ ਮੈਂ ਨਹੀਂ ਮਿਹਨਤ ਕੀਤੀ, ਹੁਣ ਆਏ ਜਿਹਦੇ ਲਈ ਮਿਹਨਤ ਕੀਤੀ, ਹੁਣ ਜੁਮਲਾ ਆਏ। ਤਵੱਜੋ ਅਲੀ ਆਂਦੇ ਨੇ ਅੱਲਾ ਜਲਾਲੇ ਚਾ ਕੇ ਕਹੇ ਓਏ ਇਹ ਗੁਨਾਹ ਕੀਤਾ ਕੀਤਾ ਚਲੋ ਓਏ ਇਹਨੂੰ ਦੋਜ਼ਖ ਲੈ ਜਾਓ, ਹੋਵੇਗਾ ਸਾਡਾ ਹੋਬਦਾਰ ਜਿਸ ਵਕਤ ਸਾਡੀ ਮੌਜੂਦਗੀ ਵਿੱਚ, ਸਾਡੀ ਮੌਜੂਦਗੀ ਵਿੱਚ ਸਾਡੇ ਹੁਬਦਾਰ ਨੂੰ ਦੋਜ਼ਖ ਦਾ ਹੁਕਮ ਹੋਏਗਾ, ਫਰਿਸ਼ਤੇ ਲੈ ਕੇ ਚੱਲਣ ਲੱਗਣਗੇ, ਉਸ ਮੁਸ਼ਕਲ ਵਕਤ ਮੇਂ ਹਮ ਹੁਸੈਨ ਆਗੇ ਕਰੇਗੇ। ਤਾਰਾਏ ਤਕਬੀਰ, ਨਾਰਾਏ ਰਿਸਾਲਤ, ਨਾਰਾਏ ਰਿਸਾਲਤ, ਹੁਸੈਨ ਤੇਰੇ ਕਰਮ ਸੇ ਇਮਾਨ ਜ਼ਿੰਦਾ ਹੈ, ਨਮਾਜ਼ ਜ਼ਿੰਦਾ ਹੈ ਤੁਝ ਸੇ, ਅਜ਼ਾਨ ਜ਼ਿੰਦਾ ਹੈ ਜਿਸੇ ਮਿਟਾਨੇ ਕੀ ਕੋਸ਼ਿਸ਼ ਯਜ਼ੀਦ ਕਰਤਾ ਰਹਾ, ਖੁਦਾ ਕੀ ਸ਼ਾਨ ਯੇ ਦੇਖੋ ਵੋ ਸ਼ਾਨ ਜ਼ਿੰਦਾ ਹੈ, ਹਜ਼ਰਤ ਅਬਾਸ ਅਲਮਦਾਰ ਕਾਸਿਮੋ ਅਲੀ ਅਕਬਰ ਅਲੀ ਕਲਾਲ ਤੇਰਾ ਖਾਨਦਾਨ ਜ਼ਿੰਦਾ ਹੈ, ਹੁਸੈਨੀਅਤ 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 ਨਾਰਾਏ ਹੈਦਰੀ। ਇੱਕ ਦਫਾ ਮੇਰੀਆਂ ਬੇਟੀਆਂ, ਮੇਰੇ ਬੇਟੇ ਤੇ ਮੇਰੇ ਅਜ਼ੀਜ਼ ਮਿਲ ਕੇ ਪੜੋ, ਇੰਨਾ ਲਿਲਾਹੇ ਵਾ ਇੰਨਾ ਇਲੈਹੇ ਰਾਜਿਊਨ। ਬਿਲਕੁਲ ਟਾਈਮ ਕਰੀਬ ਆ ਗਿਆ ਜੇ ਮੁਸਲਮਾਨਾਂ ਨੇ ਰੋਜ਼ਾ ਤੋਂ ਰਸੂਲ ਦਾ ਚਿਰਾਗ ਬੁਝਾ ਦੇਣਾ। ਮੈਂ ਜੋ ਕਹਿਣਾ ਸੀ ਉਹ ਮਸਾਹਿਬ ਦਾ ਫਿਕਰਾ ਕਹਿ ਗਿਆ, ਤੂੰ ਪਹੁੰਚਿਆ ਨਹੀਂ। ਮੁਸਲਮਾਨਾਂ ਨੇ ਗੁੰਬਦੇ ਖਜ਼ਰਾ ਦਾ ਚਿਰਾਗ, ਮੇਰੇ ਨਬੀ ਨੇ ਕਹਿ ਨਾਲ ਹੁਸੈਨ ਮਿਸਬਾਹੁਲ ਹੁਦਾ, ਹੁਸੈਨ ਹਦਾਇਤ ਦਾ ਚਿਰਾਗ, ਮੁਸਲਮਾਨਾਂ ਗੁੰਬਦੇ ਖਜ਼ਰਾ ਦੇ ਚਿਰਾਗ ਨੂੰ ਗੁਲ ਕਰ ਦਿੱਤਾ। ਮੈਂ ਪੜ੍ਹਨਾ ਚਾਹੁੰਦਾ ਸ਼ਹਾਦਤ, ਨਾ ਮੈਨੂੰ ਸੁਰਾਂ ਆਉਂਦੀਆਂ ਤੇ ਨਾ ਮੈਂ ਉਸ ਅੰਦਾਜ਼ 'ਚ ਪੜ੍ਹਨਾ, ਔਰ 2 ਘੰਟੇ ਦੀ ਸ਼ਹਾਦਤ ਯਾਦ ਹੈ, ਮੈਂ ਚੰਦ ਲੰਮਿਆਂ 'ਚ ਜਿੰਨੀ ਪੜ੍ਹ ਸਕਿਆ ਤਸੱਲੀ ਨਾਲ ਪੜ੍ਹਾਂਗਾ। ਮੌਲਾ ਸਭ ਸ਼ਹੀਦ ਹੋ ਗਏ, ਤਵੱਜੋ ਹੁਣ ਖੁਦ ਤਿਆਰੀ ਲੱਗੇ ਨੇ ਕਰਨ, 4 ਸਾਲ ਦੀ ਬੱਚੀ ਅੱਗੇ ਆ, 63 ਬੱਚੇ ਮਗਰ ਸੁੱਕੇ ਪਿਆਲੇ ਲੈ ਕੇ। ਮੈਨੂੰ ਨੀ ਇਲਮ ਤੂੰ ਸੁਣਨ ਆਇਆ ਜਾਂ ਜਸ਼ਨ ਮਨਾਉਣ ਆਇਆ, ਜਾਂ ਅੱਜ 10 ਮੁਹਰਮ ਦਾ ਇਹ ਦਿਨ ਯਾਦਗਾਰ ਦੇ ਤੌਰ ਤੇ ਮਨਾਉਣ ਆਇਆ। 63 ਬੱਚੇ ਖੁਸ਼ਕ ਪਿਆਲੇ, ਅੱਗੇ 4 ਸਾਲ ਦੀ ਸਕੀਨਾ ਹੁਸੈਨ ਦੇ ਸੀਨੇ ਤੇ ਸੌਣ ਵਾਲੀ ਕਰੀਬ ਆਏ। ਮੇਰੇ ਮੌਲਾ ਨੇ ਬੇਟੀ ਨੂੰ ਪਿਆਰ ਦਿੱਤਾ,
ਕਹਿੰਦੀ ਅੱਬਾ ਸੀਨੇ ਨਾਲ ਲਾ, ਫਰਮਾਇਆ ਲੱਗ। ਅਬੂ ਜਿੱਧਰੋਂ ਆਉਣੀਆਂ ਅੱਗੇ ਤੀਰ ਨੇ, ਇੱਕ ਅਥਰੂ ਵੀ ਤੇਰੀ ਅੱਖ ਚ ਆ ਗਿਆ, ਤੇਰੀ ਬਖਸ਼ਿਸ਼ ਦਾ ਜ਼ਰੀਆ ਬਣ ਜਾਏਗਾ। ਤਵੱਜੋ ਬੇਟਾ ਕੈਸੇ ਆਨਾ ਹੁਆ। ਸਕੀਨਾ ਆਂਦੀ ਏ ਕਿ ਬਾਬਾ ਇਹ 63 ਬੱਚੇ ਨੇ ਮੇਰੇ ਨਾਲ ਬਣੀ ਹਾਸ਼ਮ ਦੇ, ਇਹ ਆਂਦੇ ਨੇ ਤੇਰਾ ਬਾਪ ਏ ਸਾਕੀ ਏ ਕੌਸਰ, ਤੇ 3 ਦਿਨ ਦੇ ਅਸੀਂ ਪਿਆਸੇ ਹਾਂ, ਪਾਣੀ ਚਾਹੀਦਾ ਪਾਣੀ। ਸਕੀਨਾ ਪਾਣੀ ਚਾਹੀਦਾ? ਹੁਸੈਨ ਕਹਿਣ ਲੱਗੇ ਜੀ ਬਾਬਾ ਪਾਣੀ ਚਾਹੀਦਾ। ਤਵੱਜੋ ਫਰਮਾ ਆ ਉਂਗਲੀ ਪੜੀ ਤੇ ਖੈਮਿਆਂ ਦੇ ਪਿਛਲੇ ਪਾਸੇ ਲੈ ਆਇਆ। ਫਰਮਾਇਆ ਇਸਮਾਇਲ ਸੀ ਇਬਰਾਹੀਮ ਦਾ ਬੇਟਾ, ਮੈਂ ਹਾਂ ਮੁਹੰਮਦ ਦਾ ਬੇਟਾ। ਆ ਸਰਕਾਰ ਨੇ ਨੇਜ਼ਾ ਮਾਰਿਆ ਜ਼ਮੀਨ ਤੇ, 10 ਫੁੱਟ ਉੱਚਾ ਪਾਣੀ ਦਾ ਚਸ਼ਮਾ ਨਿਕਲਿਆ। ਫਿਰ ਆ ਸਕੀਨਾ ਖੁਦ ਵੀ ਪੀ, ਨਾਲ ਦਿਆਂ ਵੀ ਪਿਲਾ। ਦੌੜ ਕੇ ਪਿਆਲਾ ਲੱਗੀ ਨਾ ਅੱਗੇ ਕਰ, ਫਰਮਾਇਆ ਗੱਲ ਸੁਣ ਲੈ, ਸੌਦਾ ਕਰ ਲੈ, ਜਾਂ ਪਾਣੀ ਲੈ ਲੈ ਜਾਂ ਉਮਰ ਦੇ ਬੱਚਿਆਂ ਦੀ ਸ਼ਫਾਤ ਲੈ ਲੈ, ਜਾਂ ਪਾਣੀ ਲੈ ਲੈ ਜਾਂ ਉਮਰ ਦੇ ਬੱਚਿਆਂ ਦੀ ਸ਼ਫਾਤ ਲੈ ਲੈ। ਇਸ ਖਾਨਦਾਨ ਦੇ ਬੱਚੇ ਨਹੀਂ ਆਉਂਦੇ। ਬੀਬੀ ਨੇ ਪਿਆਲਾ ਫਿਰ ਰੱਖਿਆ ਨਹੀਂ, ਤੋੜਿਆ। ਫਰਮਾ ਬਾਬਾ ਕਰੋੜਾਂ ਪਿਆਸਾਂ ਕੁਰਬਾਨ ਕਰਾਂ ਤੇਰੇ ਹੁਕਮ ਤੇ, ਬਸ ਜਲਦੀ ਜਲਦੀ ਮੈਂ ਆਉਣਾ ਚਾਹੁੰਦਾ। ਛੋੜ ਦਿੱਤਾ, ਅਗਰ ਪੂਰਾ ਪੜਾਂਗਾ ਤੇ ਜ਼ਿਆਦਾ ਦੇਰ ਹੋਈ। ਹੁਸੈਨ ਮੈਦਾਨ ਚ ਆਏ ਨੇ, ਜ਼ਰਾ ਤਵੱਜੋ ਮੇਰਾ ਰੱਖੀ। ਆਉਂਦਿਆਂ ਮੇਰੇ ਮੌਲਾ ਨੇ ਇੱਕ ਫਿਕਰ ਆਖਿਆ ਹੈ, ਦੋ ਆਵਾਜ਼ਾਂ ਐਸੀਆਂ ਨੇ, ਮੈਂ ਚਾਹੁੰਦਾ ਕਿ ਡਿਟੇਲ ਨਾਲ ਬਿਆਨ ਕਰਾਂ ਜਿੱਥੋਂ ਤੱਕ ਮੇਰੀ ਹਿੰਮਤ ਹੋਈ ਪੜਨ ਦੀ, ਦੋ ਜਿਹੜੀਆਂ ਪੂਰੀ ਖੁਦਾਈ ਨੇ ਸੁਣੀਆਂ ਨੇ, ਇੱਕ ਇਨਸਾਨਾਂ ਸੁਣੀਆਂ ਨੇ, ਫਰਿਸ਼ਤਿਆਂ ਸੁਣੀਆਂ ਨੇ, ਮਾਂ ਦੇ ਪੇਟ ਬੱਚਿਆਂ ਨੇ ਸੁਣੀਆਂ ਨੇ, ਆਲਮੇ ਅਰਵਾਹ ਚ ਰੂਹਾਂ ਨੇ ਸੁਣੀਆਂ ਨੇ। ਇੱਕ ਇਬਰਾਹੀਮ ਅਲੈਹਿਸ ਸਲਾਮ ਦੀ, ਇੱਕ ਹੁਸੈਨ ਦੀ। ਇਬਰਾਹੀਮ ਅਲੈਹਿਸ ਸਲਾਮ ਦੀ ਆਵਾਜ਼ 80 ਸਾਲ ਦੀ ਉਮਰ ਚ ਅਬੂ ਕੁਬੈਸ ਪਹਾੜ ਤੇ ਚੜ ਕੇ ਕਿਹਾ, ਵਾਜ਼ਨ ਫਿਨ ਨੌਸਬਿਲ ਹਜ, ਆਓ ਹਜ ਲਈ। ਜਿੰਨਾ ਆਵਾਜ਼ ਸੁਣ ਕੇ ਲਬੈਕ ਕਿਹਾ ਉਹ ਹਜ ਕਰਨਗੇ। ਦੂਜੀ ਆਵਾਜ਼ ਉਹਦੀ ਏ ਜਿਹੜਾ ਖਾਨਦਾਨ ਹੀ ਮੁਸ਼ਕਲ ਕੁਸ਼ਾ ਹੈ। ਮੁਸਲਮਾਨੋ ਸੁਭਾਨ ਅੱਲਾਹ, ਨਹੀਂ ਹੁੰਦਾ ਖਾਨਦਾਨ ਹੀ ਮੁਸ਼ਕਲ ਕੁਸ਼ਾ। ਤਵੱਜੋ ਹੁਸੈਨ ਮੈਦਾਨ ਚ ਖੜੇ ਨੇ, ਆ ਤਵੱਜੋ ਕਰ, ਇੰਜ ਉਂਗਲੀ ਠਾ ਕੇ ਕਿਹਾ, ਹਲ ਮਿਨ ਨਾਸਰੀ ਯਨਸਰ, ਨਾ ਹੈ ਕੋਈ ਜਿਹੜਾ ਹੁਸੈਨ ਦੀ ਮਦਦ ਕਰੇ। ਤੂੰ ਫਿਕਰੇ ਤੇ ਗੌਰ ਹੀ ਨਹੀਂ ਕੀਤਾ, ਹੈ ਕੋਈ ਜ਼ਮਾਨੇ ਦੀ ਮਦਦ ਕਰਨ ਵਾਲਾ ਖਾਨਦਾਨ, ਹੈ ਕੋਈ ਜਿਹੜਾ ਮੇਰੀ ਮਦਦ ਕਰੇ। ਦੋ ਫਰਿਸ਼ਤੇ ਆਸਮਾਨ ਤੋਂ ਆਏ ਨੇ, ਇੱਕ ਨਾਸਰ ਏ ਇੱਕ ਮਨਸੂਰ ਏ, ਹਜ਼ਾਰ ਹਜ਼ਾਰ ਫਰਿਸ਼ਤਾ ਨਾਲ ਏ। ਮੌਲਾ ਅਸੀਂ ਹਾਜ਼ਰ ਹਾਂ, ਹੁਕਮ ਹੋਵੇ ਤੇ ਮਦਦ ਕਰੀਏ। ਹੁਸੈਨ ਨੇ ਇੰਜ ਵੇਖ ਕੇ ਕਿਹਾ, ਮੇਰੇ ਦਾਦੇ ਇਬਰਾਹੀਮ ਤੁਹਾਡੇ ਸਰਦਾਰ ਦੀ ਮਦਦ ਲਈ ਸੀ, ਬੋਲੇ ਨੇ ਜੇ? ਉਹਨਾਂ ਕਿਹਾ ਨਹੀਂ। ਮੇਰੇ ਮੌਲਾ ਫਰਮਾਉਂਦੇ ਨੇ, ਨਾ ਮੁਝੇ ਕਿਸੇ ਕੀ ਮਦਦ ਕੀ ਜ਼ਰੂਰਤ ਨਹੀਂ। ਮੇਰੇ ਖਿਆਲ ਬਾਤ ਇੱਥੋਂ ਤੱਕ ਸਮਝ ਆ ਗਈ। ਦੂਜੀ ਆਵਾਜ਼ ਮੇਰੇ ਮੌਲਾ ਨੇ ਦਿੱਤੀ, ਹਲ ਮਿਨ ਨਾਸਰੀ ਯਨਸਰ, ਨਾ ਉਹ ਠੀਕ ਇਹ ਟਾਈਮ ਹੈ ਜਿਹੜਾ ਮੇਰੀ ਘੜੀ ਤੇ ਹੋਣੇ, ਹੈ ਕੋਈ ਜਿਹੜਾ ਹੁਸੈਨ ਦੀ ਮਦਦ ਕਰੇ। ਯਕਦਮ ਪੰਜਾਬੀ ਚ ਵਾਵਰੋਲਾ ਆਉਂਦੇ ਨੇ, ਸਰੈਕੀ ਗਲੂੰਜਣਾ ਆਉਂਦੇ ਨੇ, ਤੁਹਾਡੀ ਬੋਲੀ ਪਤਾ ਨਹੀਂ ਕੀ ਆਉਂਦੇ ਨੇ, ਉਹ ਜਿਹੜਾ ਹਵਾ ਦਾ ਝੱਖੜ ਮਿੱਟੀ ਦਾ ਝੁਲਦਾ ਵਰੋਲਾ, ਇਹ ਉਪਰਿਆ ਹੈ ਇੱਕ ਹੈਬਤਨਾਕ ਸ਼ਕਲ, ਇੱਥੇ ਅੱਖਾਂ ਲੰਬੇ ਦੰਦ ਖੌਫਨਾਕ ਚਿਹਰਾ ਸਾਹਮਣੇ ਆਇਆ ਹੁਸੈਨ ਦੇ। ਮਨਨ ਤਾਂ ਕੌਣ ਹੈ ਤੂੰ? ਕਹਿੰਦਾ ਵੈਸੇ ਤੇ ਜਿੰਨਾ ਦਾ ਸਰਦਾਰ ਆ, ਜ਼ਾਫਰ ਮੇਰਾ ਨਾਂ ਹੈ, ਪਰ ਅਲੀ ਦਾ ਮੁਰੀਦ ਆ, ਮੁਰਸ਼ਦ ਮੈਨੂੰ ਤੇ ਇਹੋ ਜਿਹੀ ਸ਼ਹਾਦਤ ਆਉਂਦੀ ਹੈ ਤਰਤੀਬ ਵਾਰ, ਅਲੀ ਦਾ ਮੁਰੀਦ ਆ। ਹੁਸੈਨ ਫਰਮਾਉਂਦੇ ਨੇ, ਤੂੰ ਅਲੀ ਦਾ ਮੁਰੀਦ ਕਿਵੇਂ ਆ? ਹੁਣ ਮੈਨੂੰ ਨਹੀਂ ਪਤਾ, ਜੇ ਮੈਂ ਇੱਧਰ ਚਲਾ ਗਿਆ ਤੇ ਟਾਈਮ ਬੜਾ ਲੱਗੇਗਾ, ਲੇਕਿਨ ਮੈਂ ਇਹਨੂੰ ਬਿਆਨ ਨਹੀਂ ਕਰਨਾ। ਤਵੱਜੋ ਮੌਲਾ, ਅੱਜ ਮੇਰਾ 200 ਸਾਲਵਾਂ ਜਸ਼ਨੇ ਤਾਜਪੋਸ਼ੀ ਸੀ ਕਿ ਦੋ ਜਿੰਨ ਇੱਥੋਂ ਗੁਜ਼ਰੇ ਨੇ, ਉਹਨਾਂ ਕਿਹਾ ਤੂੰ ਤਾਜ ਲੱਗਾ ਪਾਣ ਤੇ ਜ਼ਹਰਾ ਦਾ ਲਾਲ, ਮਦਦ ਵਾਸਤੇ ਆਵਾਜ਼ਾਂ ਪਿਆ ਮਾਰਦਾ, ਮੈਂ ਆ ਗਿਆ, ਤਾਜ ਸੁੱਟ ਆਇਆ, ਇਹ 200 ਜਿੰਨ ਨਾਲ ਲੈ ਕੇ ਆਇਆ, ਹੁਕਮ ਦਿਓ ਯਜ਼ੀਦੀਆਂ ਨੂੰ ਗੋਤੇ ਦਿਆਂ। ਫਰਮਾਇਆ ਮੈਨੂੰ ਜਾਣਨਾ ਮੈਂ ਕੌਣ ਆ?
मैं रहमत लिलआलमीन दी रहमत दा टुकड़ा, मैं अपने नाने दी उम्मत जिन्ना कोलों मरवा दिया। बोला तो सही, नहीं तेरी मदद की लोड़ नहीं, जिन भी गए तवज्जो हुन मैं वेखना के तेरी अथर डिग दी कि नहीं। तीजी दफा फिर क्या हाल में ना सिरे जन सोरोना है कोई ठीक तो वही दा टाइम जड़ा हुसैन दी मदद करे। 71 लाशां उभरियां, अब्बास ने कहा एक बारी जिंदगी फेर लै दे, एक बारी फिर जिंदगी ले दे, असी हाजर हां। तवज्जो ज़हरा दे लाल ने देख के क्या, ओ इब्ने साद मेरे तीन सवाल ने, हाशमी खानदान दा असूल है कोई तीन गल्लां करे ते ओदी एक मन ली जांदी है। ओ कहिंदा जी बोल, फरमाया मेरी पहली बात ए कि मेरा खानदान तू शहीद कर दिता, मैनू जान दे मैं वापस नाने दे रोजे ते जिंदगी गुजारा। उन्हें कहा नहीं, पीछे किनिया रह गईयां बोलो, दो, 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 दो। इमाम ने फरमाया दूजा सवाल, तीन दिन दा प्यासा एक घुट पानी दा दे दे। उन्हें क्या नहीं, सुनिया नहीं तू, दो रिजेक्ट। तीसरा, मैं कल्ला ते तुसी 9 लाख हो, मैं कल्ला तुसी 9 लाख हो, जिन्ना चिर मैं खड़ा एक दे मुकाबले च एक कलदा जा। मैं शहादत पढ़ रहा, वो नहीं मैनू आउंदी जड़ी पढ़ते ने लोग, एक दे मुकाबले विच एक कलदा जा। तवज्जो, सब तो पहला बगैरत जड़ा हुसैन दे मुकाबले चाया है, एदा नाम है तमीम इब्ने कोतबा। ए मलून करीब आके कहिंदा है तीन दिन का प्यास है, तू एक तलवार दी मार नहीं, चला जा। हुसैन ने कहा तू प्यास वेखीए, अली दा खून नहीं वेखिया। मेरे मौला दी तलवार उठी है, जल्दी एदा सिर किधरे, ए किधरे। दूसरा पेज नेक्स्ट, यजीद अब तक ही आया, एदे ज़ुल्फ़कार दे दो खूबियां सन, या दरमियान चो दो टुकड़े या लक विचो दो टुकड़े ते बराबर तोल लो। तवज्जो, दूजा आया एदा दरमियान चो दो टोटे, जाबरी बने काहर कुमी त्रीजे नंबर ते आया, एदे भी दो टुकड़े। बदर बिन सुहेल दे तीन पुत्र आए, वह भी गए। बदर बिन सुहेल आप आया, वह आके कहिंदा तेरी तलवार च कमाल है, जेड़ा आउंदा है तू तलवार नाल मार देना। फरमाया आ भैया, भैया सरकार ने अपने घोड़े मुर्तजे नु इशारा किया, जरा मेरे वेख घोड़े की खूबी, इशारा करन दी देर है, सवार दी मर्जी वेख के कोने इजाजत है, इजाजत है। इन्हें दोवें खुर चुके ने ते अगले घोड़े दे मारे ने सेरे च, घोड़ा डिगया है, सवार गिरी है, घोड़े अपने नहीं पैरां थले उतार दिता। अगला पेज, अगला इब्ने साद कहिंदा तेरे कोल तलवार है अली दी, एदा मुकाबला नहीं। कुरान मेरे सिर ते हुसैन ने तलवार नियाम च रख के सुट दिती, इंज लकीर खिंच के किया, अगे एक गल दस है हुण दो दो भेजी जा। सुनिया अज मैं शहादत ते करीब गया ही नहीं, अगे हुण दो दो पेज, दो आउंदे ने। सहरा दलाल गिरे बाण तो चुकदा, दोनों के सिर टकराए, अगले दो पेज हुसैन दी बहादुरी दे सन। अगले दो, 1950 बंदे इस तरह मारे, 1950 इस तरह मारे। हुन मसैब दी तदाई, इब्ने साद मलून कहन लगा तीन ग्रुप बन जो 400-400 बंदियां दे, एक ग्रुप पत्थर मारे, एक ग्रुप तीर मारे, एक ग्रुप तलवारां मारे। जिन्हू मारना है वो एक, तेरी समझ नहीं आया, 400 पत्थर एक वक्त, 400 तीर एक वक्त, 400 अग दे गोले एक वक्त, जेड़ा फिर भी खड़ा है उसू हुसैन आंदे। एक वक्त 400 तीर, 400 नेदे, 400 अग दे गोले, किथे तोला दारा दे लाल, अल्लाह की तरफ आदि ओ मेरे नबी दलाल, अगर चाहे तेरी अजमायश मुकम्मल हो गई। हुसैन अज बोल के कहिंदे ने अकबर लेके आना है, असगर लेके आना है, अब्बास लेके आना है,
इम्तिहान दे के पास होना चाहना। इस तरह बोलो नहीं, इमामे अली मकाम ने अपनी तलवार बेनकाम की थी, एवे अली दलाल लश्कर घुस गया है 12 किलोमीटर दूर मकामे ज़ुल्कैफल, 9 लाख ओथे फरात खाली, अली दा लाल खड़ा है, मुस्कुरा के कहिंदा है ऐस दरिया ते पानी लाया सही पैर, ऐस दरिया ते तवज्जो मेरे अल कर, ऐस दरिया ते हुसैन ने इंज चुल्लू पानी दा भरया, जरा मेरे अल देख, मेरे मौला ने इंज अपने रहवार दा मुंह विच कीता है, पाकां दे घोड़े भी पाक आंदे ने, इंज वेख के कहिंदा तुसी प्यासे हो ते मैं पीवां, तुसी प्यासे हो ते मैं पानी पीवां, अली दे लाल ने इंज चुल्लू पानी दा भरया, तवज्जो क्या होया, लश्कर आ गया, मैं सम अप कर रहा, आ गया हसीन बिन नुमैर ने तीर मारे है, ये उथे लगा जिथे रसूल बोसे देंदे सी, नहीं मालूम तू सिर्फ सुर सुनने वाला है, तीर लगा है, खून जारी होया है, उस चुल्लू पानी दे विच खून मिले है, हुसैन ने इंज खून वाले पानी वाल वेखिया, ये इंज करन दा इरादा कीता है, आसमान ने कहा मैं बारिश नहीं बरसानी, मेरे मौला ने चाया जमीन से सुट्टा, जमीन ने क्या मैं रिज्क नहीं उगाना, मैं फिक्रा लगा बोलन, इस वक्त खुदाई का रिज्क हुसैन की मुट्ठी में है, खुदाई दा रिज्क, पानी बंद करने वाले दा रिज्क हुसैन दी मुट्ठी है, सारा दे लाल ने डिठा है, खून दे नाल मिलया होया पानी, अगर आसमान वाले सुटदा आसमान बारिश नहीं बरसांदा, अगर जमीन ते सुटदा जमीन रिजक नहीं उगांदी, मैं ओदा बेटा जड़ा ममा अरसलना का जड़ा आलमीन दी रहमत, मेरे मौला ने ओ खून अपने चेहरे ते मल लिया, फरमाया इस सुरख नशानी दे नाल अपने नाने नाल मुलाकात करांगा, तवज्जो मेरे मौला ने चुल्लू पानी दा सुटिया, तीरां दी बारिश हो गई, जिथे मेरे मौला शहीद होए ने ना शहीद हजूर, जेड़ी जगह ते घोड़े तो डिगे ने कम अज कम 1 किलोमीटर दूर है, मैं तुहाडे अगे हाथ जोड़ के पूछना कि ये 1 किलोमीटर दा फासला हुसैन ने किवें तय कीता, कदी मेरे मौला रिड़दे ने, कदी मेरे मौला चलदे ने, कदी उठदे ने, हुसैन उस मकाम ते आ गए जिथे शहादत लिखी सी, शॉर्ट करके पढ़ जा, मेरे मौला आए ने उस मकाम ते, रम रे ज़बर मीम रम रम शहरे, इथे दा एक ईसाई नौजवान ख्वाब जनाबे ईसा अलैहि सलाम मिले, आप फरमाते ने अगर हक नु पाने ते कूफे जा, ये कह लगा मेरा नबी हुक्म दे रहा कूफे जान दा, ये कूफे आ गया, रात नु ख्वाब च मिले हक पाने ते करबला जा, ए ईसाई खंजरे दे कोले एक करबला च आ गया, इवें सजे खब्बे वेखदा कि एक पासे एक पासे 9 लाख ने, अमर इब्ने साद पुछदा किवें आया है, ये कहिंदा भी मैं अजनबी हाँ, मैनू मेरे नबी ने करबला भेजे है, समझ नहीं आई, इब्ने साद कहिंदा गल समझ आ गई, ओ बंदा जिहड़ा लम्मा पिया है वो तेरा भी दुश्मन साडा भी दुश्मन, जा उहदी गर्दन उतार लिया ते तेरे नबी दी रजा आई, ये खंजर लैके चलिया ईसाई नौजवान, जा आया मेरे मौला दे करीब, इवें अखां खोल के हुसैन ने दिठा है, ए ईसाई खंजर सुट के कहिंदा है तेरी अख विच हुसैन है, इन्हां दे चेहरे उत्ते जलालत है, दस तू कौन है, दस तू कौन है, मेरे मौला खामोश ने फिर इन्हें पूछया मन अंता यो हल करीम करीम तू कौन है, हुसैन खामोश ने एदी खैमिया नजर पई है, एक मस्तूर पर्दे वाली बाहर निकल दी है फिर अंदर, बाहर निकल दी है फिर अंदर, बाहर निकल दी है फिर अंदर, तवज्जो मेरे अल जुमला लगा बोलन, हुसैन ने वेख्या खैमिया फरमाया जमीने करबला नीवी हो जा, पता नहीं मैं की पढ़िया, नीवी हो जाओ ताकि मेरी हमशीर ज़ैनब वेखे ना, जद भरा अखां तो ओझल होया, बीबी कहिंदी है जिस अली दा पुत्र हुसैन है ना
ਉਹਦੀ ਬੇਟੀ ਮੈਂ ਆ, ਮੈਂ ਹੁਕਮ ਦੇਨੀ ਆ ਬੁਲੰਦ ਹੋ ਜਾ। ਉਹ ਜ਼ਮੀਨ ਦਾ ਟੁਕੜਾ ਫਿਰ ਬੁਲੰਦ ਹੋਇਆ। ਇਹ ਈਸਾਈ ਵੇਂਦਾ ਪਿਆ, ਕਹਿੰਦਾ ਕਹਿੰਦਾ ਮਜਰੂ ਅਯੋ ਹਲ ਮਜਰੂ, ਉਹ ਮਜਰੂ ਜ਼ਖਮੀ, ਤੈਨੂੰ ਐਦਾ ਵਾਸਤਾ ਹੀ ਜਿਹੜੀ ਪਰਦੇ ਚੋਂ ਨਿਕਲਦੀ ਏ ਤੇ ਬਾਰ ਬਾਰ ਅੰਦਰ ਜਾਂਦੀ ਏ, ਦੱਸ ਦੱਸ ਤੂੰ ਕੌਣ ਏ? ਫਰਮਾਇਆ ਮੈਂ ਤੇਰੇ ਖਾਬ ਦੀ ਤਾਬੀਰ। ਮੁਸਲਮਾਨੋ ਸੋਚੋ, ਏ ਮੈਂ ਤੇਰੇ ਖਾਬ ਦੀ ਤਾਬੀਰ। ਤਾਬੀਰ ਕਿਵੇਂ? ਫਰਮਾਇਆ ਮੈਂ ਉਹਦਾ ਨਵਾਸਾ ਤੇ ਬੇਟਾ ਜਿਹੜਾ ਤੇਰੇ ਈਸਾ ਦਾ ਵੀ ਨਬੀ ਹੈ। ਇਹ ਖੰਜਰ ਲੈ ਕੇ ਪੈ ਗਿਆ, ਨੌ ਬੰਦੇ ਮਾਰੇ ਨੇ, ਮੁਖਸਰ ਸ਼ਹੀਦ ਹੋ ਗਿਆ ਕਲਮਾ ਪੜ ਕੇ। ਜੀ ਮੇਰੇ ਮੌਲਾ ਜ਼ਮੀਨ ਤੇ ਲੇਟੇ ਆਖਰੀ ਲਮੇ ਸ਼ੀਸ ਇਬਨ ਰੁਬੀ, ਇਹਨੂੰ ਭੇਜਿਆ ਇਬਨ ਸਾਦ ਨੇ, ਚਾਰ ਰਹਿ ਦੀ ਹਕੂਮਤ ਲੈ ਲੈ, ਹੁਸੈਨ ਦਾ ਸਿਰ ਲੈ ਕੇ ਆ। ਇਹ ਆਇਆ ਮੌਲਾ ਦੇ ਕਰੀਬ, ਇਹ ਇੰਜ ਵੇਖਿਆ ਇਹਦੀ ਤਲਵਾਰ ਡਿੱਗੀ ਹੈ ਤੇ ਦੌੜ ਪਿਆ। ਇਬਨ ਸਾਦ ਆਂਦਾ ਕਿਉਂ ਦੌੜਿਆ? ਬੋਲ ਕੇ ਕਹਿੰਦਾ ਮੈਨੂੰ ਉਹਦੇ ਕੋਲ ਖਲੋਤੀ ਮੁਹੰਮਦ ਦੀ ਤਸਵੀਰ ਨਜ਼ਰ ਆਈ ਹੈ। ਆ ਗਿਆ ਸਨਾਨ ਬਿਨ ਅਨਸ ਆਇਆ ਮਲੂਨ, ਇਹ ਕਰੀਬ ਆਇਆ, ਇਹ ਵੀ ਤਲਵਾਰ ਸੁੱਟ ਕੇ ਦੌੜਿਆ। ਇਹਨੇ ਕਿਹਾ ਮੈਨੂੰ ਅਲੀ ਦੀ ਹੈਬਤ ਨਜ਼ਰ ਆਈ ਹੈ। ਹੁਣ ਉਹ ਮਲੂਨ ਆਇਆ ਜਿਹਨੇ ਸਕੀਨਾ ਨੂੰ ਯਤੀਮ ਕੀਤਾ, ਜਿਹਦਾ ਨਾਂ ਸ਼ਿਮਰ ਹੈ। ਮਲੂਨ ਹਰਾਮਜ਼ਾਦਾ, ਇਹਦੇ ਕੋਲ ਖੁੰਡਾ ਖੰਜਰ ਸੀ, ਇਹ ਲੈ ਕੇ ਹੁਸੈਨ ਦੇ ਕਰੀਬ ਆਇਆ। ਮੇਰੇ ਮੌਲਾ ਨੇ ਫਰਮਾਇਆ ਆਪਣਾ ਨਾਂ ਦੱਸ, ਕਹਿੰਦਾ ਸ਼ਿਮਰ ਜ਼ਿਲ ਜੋਸ਼ਨ। ਫਰਮਾਇਆ ਆਪਣੀ ਕਮੀਜ਼ ਦੇ ਬਟਨ ਖੋਲ, ਇਹਨੇ ਖੋਲਿਆ। ਫਰਮਾਇਆ ਮੇਰੇ ਨਾਨੇ ਨੇ ਸੱਚ ਕਿਹਾ ਕਿ ਮੇਰਾ ਮੇਰਾ ਕਾਤਲ ਕੁੱਤਾ ਹੋਏਗਾ, ਉਹਦੇ ਜਿਸਮ ਉੱਤੇ ਬਰਸ ਦੇ ਨਿਸ਼ਾਨ ਹੋਣਗੇ, ਨਿਸ਼ਾਨ ਹੋਣਗੇ। ਇਸ ਕਾਤਲ ਨੇ ਹੁਸੈਨ ਦੇ ਗਲੇ ਤੇ ਖੰਜਰ ਰੱਖਿਆ, ਖੁਦਾ ਦੀ ਕਸਮ ਇਸੇ ਤਰ੍ਹਾਂ ਜੇ ਸਿੱਧੇ ਤੇ ਖੰਜਰ ਕੰਮ ਨਹੀਂ ਕਰਦਾ। ਫਰਮਾਇਆ ਕਿਆਮਤ ਤੱਕ ਤਲਵਾਰਾਂ ਲੈ ਆ, ਇਸ ਗਲੇ ਤੇ ਬੋਸਾ ਦਿੱਤਾ ਮੁਹੰਮਦ ਨੇ, ਅਗਰ ਮੈਨੂੰ ਸ਼ਹੀਦ ਕਰਨਾ ਹੀ ਤੇ ਮੈਨੂੰ ਸਜਦਾ ਕਰਨ ਦੇ। ਮੁਸਲਮਾਨੋ ਹੁਸੈਨ ਨੂੰ ਕਿੱਥੇ ਤੋਲੇਗਾ? ਮੇਰੇ ਮੌਲਾ ਜਦੋਂ ਸਜਦੇ ਗਏ ਨੇ, ਇਹ ਬਦਬਖਤ ਆਇਆ ਏ, ਇਹ ਸਵਾਰ ਹੋਇਆ ਕਮਰ ਤੇ, ਲੱਗਾ ਸ਼ਹੀਦ ਕਰਨ। ਇੱਕ 3 ਸਾਲ ਦਾ ਬੱਚਾ, 4 ਦਾ, ਇਹਦਾ ਨਾਂ ਅਬਦੁੱਲਾ, ਹਸਨ ਦਾ ਲਾਲ ਏ, ਇਹ ਦੌੜਿਆ ਖੈਮੇ ਚੋਂ ਆ ਕੇ ਹੱਥ ਪਕੜ ਕੇ ਕਹਿੰਦਾ ਬੇਗੈਰਤ ਮੇਰੇ ਚਾਚੇ ਨੂੰ ਸ਼ਹੀਦ ਕਰਨ ਲੱਗਾ ਕਰਨ ਲੱਗੇ। ਇਹਨੇ ਤਲਵਾਰ ਦੇ ਅੱਗੇ ਬਾਜ਼ੂ ਕੀਤਾ, ਇਸ ਬਗੈਰਤ ਨੇ ਬਾਜ਼ੂ ਕੱਟਿਆ। ਆਖਰੀ ਸ਼ਹੀਦ ਏ ਕਰਬਲਾ ਦਾ, ਹਸਨ ਦਾ ਸ਼ਹਿਜ਼ਾਦਾ ਅਬਦੁੱਲਾ। ਅਖੀਰ ਇਹਨੇ ਕਤਲ ਕਰ ਦਿੱਤਾ ਹਜ਼ਰਤ ਅਬਦੁੱਲਾ ਨੂੰ 12 ਜ਼ਰਬਾਂ ਦੇ ਨਾਲ ਹੁਸੈਨ ਸ਼ਹੀਦ ਹੋਏ। ਮੈਂ ਜਿਹੜਾ ਜੁਮਲਾ ਪੜ੍ਹਨ ਲਈ ਤੇਰੇ ਲਈ ਲੈ ਕੇ ਆਇਆ, ਸ਼ਹਾਦਤ ਮੈਂ ਜਲਦੀ ਇਸ ਲਈ ਪੜ੍ਹੀ ਹੈ ਕਿ ਉਹ ਮੁਕੰਮਲ ਕਰ ਲਾਂ। 72 ਸਿਰਨੇਜ਼ਿਆਂ ਦੀ ਨੋਕ ਤੇ ਆਖਰੀ ਮੌਲਾ ਲੈ ਕੇ ਟੁਰ ਪਏ ਨੇ ਹਲਬ ਸ਼ਹਿਰ ਵਿੱਚ ਕਾਫਲਾ ਆਇਆ। ਅੱਜ ਦੀ ਆਖਰੀ ਮਰਲਾ ਮੇਰੀ ਬੱਸ ਹੋ ਗਈ, ਜਾਂ ਪਹੁੰਚੇ ਸਿਰਨੇਜ਼ਿਆਂ ਦੀ ਨੋਕ ਤੇ। ਬੋਲੋ ਇੱਕ ਵਾਰੀ ਸਾਰੇ ਬੋਲੋ। ਗਲਤ ਤਹਿਕੀਕ ਕਹਿੰਦੀ ਹੈ ਕਿ 71 ਸਿਰ ਕੱਟੇ ਗਏ ਨੇ, 72ਵਾਂ ਨਹੀਂ। ਹੋਰ ਦਾ ਸ਼ੇਰ ਬਮੈ ਸਿਰ ਗਿਆ ਕਬਰ, ਇਹਦਾ ਸਿਰ ਨਹੀਂ ਕੱਟਿਆ ਗਿਆ। ਇਹ 72 ਸਿਰ 71 ਸਿਰ ਨੇਜ਼ਿਆਂ ਦੀ ਨੋਕ ਤੇ ਇਹ ਆ ਗਿਆ ਕਾਫਲਾ ਹਲਬ ਵਿੱਚ। ਦਿਨ ਗਰੂਬ ਹੋਣ ਦੇ ਕਰੀਬ ਏ, ਇਹ ਆਖਰੀ ਲੰਮੇ ਮੇਰੀ ਤਕਰੀਰ ਦੇ ਗਰੂਬ ਹੋਣ ਦੇ ਕਰੀਬ ਏ, ਦਿਲ ਕਰੀਬ, ਧਿਆਨ ਮੇਰੇ ਹੱਲ ਕਰੀਬ ਕਰੀਬ। ਸ਼ਿਮਰ ਕਹਿੰਦਾ ਦਿਲ ਕਰਦਾ ਰਾਤ ਇੱਥੇ ਰਹਿ ਪਈਏ ਤੇ ਸੁਬਹ ਚੱਲਾਂਗੇ ਬਾਹਰ। ਇੱਕ ਈਸਾਈ ਦਾ ਬਾਗ ਏ, ਯਹੂਦੀ ਦਾ ਬਹੁਤ ਬੜਾ ਖਜੂਰ ਦਾ ਬਾਗ ਏ। ਇਹਨੇ ਸਿਰ ਅੰਦਰ ਰੱਖ ਦਿੱਤੇ, ਉਹਦੇ ਬਗੈਰਤ ਨਾਲ ਦਿਆਂ ਨੂੰ ਲੈ ਕੇ ਬਾਹਰ ਬਹਿ ਗਿਆ। ਹੁਸੈਨ ਦਾ ਸਿਰ ਜਿਸ ਸਾਂਗ ਤੇ ਸੀ ਨਾ, ਸੋਟੇ ਤੇ, ਸਾਂਗ ਤੇ, ਨੇਜ਼ੇ ਤੇ, ਇਹ ਖਜੂਰ ਦੇ ਨਾਲ ਰੱਖ ਕੇ ਇੰਜ ਬੰਨ ਦਿੱਤਾ। ਕੋਈ ਸਮਝ ਆ ਰਹੀ ਗੱਲ? ਇਸ ਤਰ੍ਹਾਂ ਸਿਰ ਬੰਨ ਦਿੱਤਾ। ਹੁਣ ਇਸ ਯਹੂਦੀ ਨੂੰ ਕੋਈ ਪਤਾ ਨਹੀਂ, ਇਹ ਆਪਣੇ ਬਾਗ ਵਿੱਚ ਦੀ ਨਵੀਨੀ ਬੇਟੀ ਏ, ਉਹਦੇ ਨਾਲ ਗੱਲਾਂ ਪਿਆ ਕਰਦਾ। ਇਹ ਆਪਣੀ ਬੇਟੀ ਨੂੰ ਕਹਿੰਦਾ ਬੇਟਾ ਦਿਨ ਗਰੂਬ ਹੋਣ ਵਾਲਾ, 5 ਮਿੰਟ ਰਹਿ ਗਿਆ ਖਤਾਬ ਤੇ, ਮੈਂ ਤੇਰੇ ਵਾਸਤੇ ਹਲਬੀ ਚੋ ਜਾ ਕੇ ਸਾਲ ਲੈ ਆਵਾਂ, ਤੂੰ ਜ਼ਰਾ ਬਾਗ ਦੀ ਰਾਖੀ ਕਰ। ਉਹਨੇ ਕਿਹਾ ਅੱਬਾ ਮੈਂ ਨਬੀ ਨਹੀਂ ਆ, ਮੇਰੇ ਸਾਹਮਣੇ ਵੀ ਖਜੂਰਾ ਚੜ੍ਹ ਕੇ ਲਾਏ ਤੇ ਮੈਨੂੰ ਨਜ਼ਰ ਆਉਣਾ ਨਹੀਂ। ਉਹ ਆਂਦਾ ਬੇਟਾ ਤੂੰ ਐਲਾਨ ਕਰਦੀ ਰਹੋ, ਆਲਮਾਨ ਵਾਲ ਹਫੀਜ਼, ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਮਾਲਕ ਜਾਗਦੇ ਨੇ। ਇਹ ਟੁਰ ਗਿਆ, ਇਹ ਹੁਣ ਲੜਕੀ ਹੱਥ ਹੀ ਸੋਟੀ ਪਕੜੀ, ਇਹ ਮੰਜ਼ਰ ਤੂੰ ਸੁਣਨਾ, ਇਹ ਟੁਰੀ ਜਾ ਰਹੀ ਅਲ ਅਮਾਨ ਵਾਲ ਹਫੀਜ਼। ਟੁਰਦੀ ਟੁਰਦੀ ਉਸ ਖਜੂਰ ਦੇ ਕਰੀਬ ਆਈ ਜਿੱਥੇ ਹੁਸੈਨ ਦਾ ਸਿਰ ਸੀ।
ਇੱਕ ਵਾਰੀ ਤਵੱਜੋ ਨਾਲ ਸੁਣ ਜਾਏ ਕਰੀਬ ਆਈਏ ਮੇਰੇ ਮੌਲਾ ਤੇ ਸਾਰੀ ਚੁਆ ਲਈ ਯਾਸੀਨ ਵਲ ਕੁਰਆਨ ਅਲ ਹਕੀਮ ਇਨਨਾ ਕਾ ਲਾਮਿਨ ਅਲ ਮੁਰਸਲੀਨ ਇਸ ਲੜਕੀ ਦੇ ਕੰਨ ਚ ਆਵਾਜ਼ ਗਈ ਹੈ ਨਬੀਨੀ ਨਬੀਨੀ ਇਵੇਂ ਕਰ ਯਾ ਅੱਲਾ।